एक सलवात भी होर पढ़ लिया तो फिर मैं कोशिश करांगा भी उदू पिछे ना आखा तुहानू। लेके हजारा खुशियां शाबान आ गया है, अखां खोल के मेरा बात से तुम वस्ता रख। अकबर दा पाक बाबा तुन वड़े रंग लावे, लेके हजारा खुशियां शाबान आ गया है, लेके हजारा खुशियां शाबान आ गया है। जे जरूर तुहाडा त्रिखियां कसीदियां ते दिल होया ते मेरी दाड़ नहीं अड़दी, मैं वह भी पढ़ लांगा। आईडी गल कोनी ते तुसी आ गौर नाल सुनना है, जरा मैं शाबान सुनाना है जीओ। शाबान आ गया है लेके हजारा खुशियां, शाबान आ गया है लेके हजारा खुशियां शाबान, लेके हजारा खुशियां शाबान। आखिरी बंदे तक तवज्जो दा तालाबा, कायनात दी कीमत दी फरदेसानी सुनावा। लेके हजारा खुशियां शाबान आ गया है, लेके हजारा खुशियां शाबान आ गया है, हाँ लेके हजारा खुशियां हो शाबान क्यों है, इस विच बकाए दीदा सामान आ गया है। थोड़ा भला हो गया जवानी अमानो जियो हैदरी। मेरा बादशाह तुहानू किसे कमीने दा मोहताज न करे, जरा जल्दी जल्दी मेरे नाल सफर कर दे हो तो मैं शाबान मुकम्मल करा। यकम शाबान खुश जहान, बाप दी जीनत सैन, अली जैसे बाप दी जीनत सैन। दुनिया ते तशरीफ ले आए, नबियां दे सरदार नू इतला मिली, सरकार आए तारीख शाहिदन। मैं एक एक सत्र दा एक एक लफ्ज दा जिम्मेदार हूँ। नबियां दे सरदार इवें निवासी नू हत्थां ते चाया है, सरकार सदके खैरातां दिते, खुशियां कीतियां, लोगां सवाल कर दिता। बादशाह लोग पुत्रां दी आमद ते खुशी करदे ने, धी दी आमद ते खुशी। मैनू मिंबर दी अजमत दी कसम, नबियां दे सरदार इवें निवासी नू हान अल्लाह के इन्ना लोगां दे मुखातब होके सरकार आदे ने, क्यों ना खुशियां करां फखरे मरियम सदके। फखरे मरियम आसिया हवा मिसले खदीजा सानिये जहरा, मिसले खदीजा सानिये जहरा। सरकार इन्हां लोगां दे पासे देख के आदे ने, आओ तुहानू मैं दसावा, इस जीते हैं मैं को पुत्रा तो वध उम्मीद। सारे हाशमियां दे हुंदियां मेरा बादशाह तुहानू वस्ता रखे, नबियां दे सरदार फरमेंदे, इस धीते हैं मैं को पुत्रा तो वधी उम्मीदा, सदके खैरात देवा क्यों ना मेरे लवेख के ईदा, हाँ सदके खैरात देवा हो क्यों ना करा मैं ईदा, लगदा है फिर मदद लई इमरान आ गया है। तुहाडा भला होवे, वसते रहो या अली। मेरा बादशाह तुहानू वस्ता रखे, त्राए शाबान 1,24,000 दी मेहनत नू रंग लाने वाला दुनिया ते तशरीफ लै आए, नबियां दे सरदार नू इतला मिली, सुन के मुइदा खुशखबरी, सुन के मुइदा पाक पैगंबर आए खानाए तत्हीर दे अंदर। सरकार काम केड़ा कीता है, अलहम्दुलिल्लाह पढ़ के चाया है नूर लैने के, आल हुसैन मिलनी
ਤੁਹਾਡਾ ਭਲਾ ਹੋ ਜਾ। ਤੁਹਾਡੇ ਪੁੱਤਰ ਜੀਵਨ ਅਕਬਰ ਦਾ ਬਾਬਾ ਤੁਹਾਨੂੰ ਵੱਡੇ ਰੰਗ ਲਾਵੇ। ਮੇਰਾ ਬਾਦਸ਼ਾਹ ਤੁਹਾਨੂੰ ਕਿਸੇ ਕਮੀਨੇ ਦਾ ਮੁਹਤਾਜ ਨਾ ਕਰੇ। ਚਾਰ ਸ਼ਾਬਾਨ ਜਨਾਬੇ ਅੱਬਾਸ ਦੀ ਆਮਦ। ਗੱਲ ਇਹ ਵੇ, ਮੈਂ ਇਹ ਮਿਸਾਲ ਉਹਨਾਂ ਨਾਲ ਨਹੀਂ ਦੇਣ ਲੱਗਾ ਫਕਤ ਇੱਥੇ ਸਮਝਾਉਣ ਵਾਸਤੇ, ਵਰਨਾ ਮਜਾਲ ਹੀ ਨਹੀਂ ਦੁਨੀਆ ਦੀ ਮਿਸਾਲ ਇਹਨਾਂ ਨਾਲ ਦੇਣੀ। ਇਹ ਇੱਥੇ ਸਿਰਫ ਬੱਚਿਆਂ ਨੂੰ ਸਮਝਾਉਣ ਵਾਸਤੇ, ਕੋਈ ਨੌ ਮੌਲੂਦ ਆਵੇ ਨਾ ਦੁਨੀਆ 'ਤੇ ਅਤੇ ਕਰਦੇ ਇਵੇਂ ਕਰਦੇ ਨੇ ਵੀ ਬੱਚੇ ਨੂੰ ਚਾਹ ਕੇ ਨਾ ਅਤੇ ਬਜ਼ੁਰਗ ਦੀ ਝੋਲੀ 'ਚ ਰੱਖਦੇ ਨੇ, ਅਤੇ ਬਜ਼ੁਰਗ ਜੇ ਅਗਰ ਅੱਖਾਂ ਵੱਲੋਂ ਕੰਮ ਨਰਮ ਗਰਮ ਹੋਵੇ ਨਾ ਅਤੇ ਫਿਰ ਵੇਖ ਕੇ ਤੁਹਾਨੂੰ ਆਹ ਮਾਸ਼ਾਅੱਲਾ ਜ਼ਿੰਦਗੀ ਉਸੂ ਚੰਗਾ ਜਣਾ ਬਣੇ, ਇਵੇਂ ਗੱਲ ਨਾ। ਮੇਰਾ ਬਾਦਸ਼ਾਹ ਤੁਹਾਨੂੰ ਵਸਤਾ ਰੱਖੇ। ਜਨਾਬੇ ਅੱਬਾਸ ਸ਼ਹਿਨਸ਼ਾਹ ਦੀ ਆਮਦ। ਜਨਾਬੇ ਅੱਬਾਸ ਮੁਰਸ਼ਦ ਅਲੀ ਦੇ ਹੱਥਾਂ 'ਤੇ ਮੰਜ਼ਰ ਕਿਹੜਾ ਹੈ? ਪਿਸਰੇ ਹੱਕ ਸ਼ਨਾਸ ਕੂੰ ਡਿੱਠਾ ਪਹਿਲੀ ਨਜ਼ਰ ਅੱਬਾਸ ਕੂੰ ਡਿੱਠਾ। ਕਾਇਨਾਤ ਦੇ ਬਾਦਸ਼ਾਹ ਦੇ ਯਾਕੂਤੀ ਲੱਭ ਮੁਤਹਰਕ ਹੋਏ। ਮੁਰਸ਼ਦ ਅਲੀ ਇਵੇਂ ਅੱਬਾਸ ਦੇ ਪਾਸੇ ਵੇਖ ਕੇ ਸਰਕਾਰ ਫਰਮਾਉਂਦੇ ਨੇ, ਹੱਥ ਹਨ ਯਦੁੱਲਾ ਵਾਂਗੂ ਮਜ਼ਬੂਤ ਹਨ ਕਲਾਇਆਂ। ਤੁਹਾਡੇ ਪੁੱਤਰ ਜੀਵਨ ਅਕਬਰ ਦਾ ਪਾਕ ਬਾਬਾ ਤੁਹਾਨੂੰ ਵੱਡੇ ਰੰਗ ਲਾਵੇ। ਆਖਰੀ ਬੰਦੇ ਤੱਕ ਤਵੱਜੋ ਦਾ ਤਾਲਾਬਾ। ਹਾਂ ਬਈ, ਹੱਥ ਹਨ ਯਦੁੱਲਾ ਵਾਂਗੂ ਮਜ਼ਬੂਤ ਹਨ ਕਲਾਇਆਂ, ਐਨੁੱਲਾ ਵਜਹੁੱਲਾ ਤੇ ਨਜ਼ਰਾਂ ਨੇ ਇੰਜ ਜਮਾਇਆਂ, ਹੋ ਐਨੁੱਲਾ ਵਜਹੁੱਲਾ ਤੇ ਹੋ ਨਜ਼ਰਾਂ ਨੇ ਇੰਜ ਜਮਾਇਆਂ। ਕਾਰੀ ਦੇ ਹੱਥ ਤੇ ਜੀਵੇ ਕੁਰਾਨ ਆ ਗਿਆ ਹੈ। ਤੁਹਾਡਾ ਭਲਾ ਹੋਵੇ। ਮੇਰਾ ਮਾਲਿਕ ਤੁਹਾਨੂੰ ਵਸਤਾ ਰੱਖ। ਸੱਤ ਸ਼ਾਬਾਨ ਜੇ ਮੁਕੰਮਲ ਸ਼ਾਬਾਨ ਸੁਣਨ ਤੋਂ ਪੂਰ ਹੋ ਗਿਆ ਜੇ ਤਾਂ ਮੈਂ ਕਸੀਦਾ ਹੋਰ ਸ਼ੁਰੂ ਕਰ ਲੈਂਦਾ। ਹੁਣ ਮੈਂ ਆਖਿਆ ਜੋ ਮੁਕੰਮਲ ਕਰਨਾ ਤਾਂ ਉਹ ਤਾਂ ਫਿਰ ਕਰਨਾ ਪੈਣਾ। ਹੈ ਦਿਨ ਕੈਸਾ ਬਰਕਤ ਵਾਲਾ, ਇੱਜ਼ਤ ਹੁਰਮਤ ਹਸ਼ਮਤ ਵਾਲਾ। ਆਖਰੀ ਬੰਦੇ ਤੱਕ ਤਵੱਜੋ ਦਾ ਤਾਲਾ। ਬੱਲਾ ਵਾਸਤੇ ਪੂਰੀ ਤਵੱਜੋ। ਕਿਉਂ ਅੱਜ ਹਸਨ ਦੇ ਹੁਸੈਨ ਦਾ ਮਜ਼ਹਰ ਕਮਾਲ ਆਇਆ। ਸਲਾ ਦਾ ਕਾਸਮ ਮੇਰਾ ਮਾਲਿਕ ਤੁਹਾਨੂੰ ਵਸਤਾ ਰੱਖੇ। ਜਿਹੜੇ ਜਿਹੜੇ ਜਾਤ ਤਸ਼ਰੀਫ ਫਰਮਾਓ। ਹਾਂ ਬਈ, ਅੱਜ ਹਸਨ ਦੇ ਹੁਸੈਨ ਦਾ ਮਜ਼ਹਰ ਕਮਾਲ ਆਇਆ। ਖੁਸ਼ ਹੈ ਪੋਤਰੇ ਨੂੰ ਅਦਨਾਨ ਆ ਗਿਆ। ਤੁਹਾਡਾ ਪੱਲਾ ਹੋਵੇ ਤੁਹਾਡੇ ਪੁੱਤਰ ਜੀ। ਮੇਰਾ ਮਾਲਿਕ ਤੁਹਾਨੂੰ ਵਸਤਾ ਰੱਖ। 11 ਸ਼ਾਬਾਨ ਤਾਰੀਖ ਕਹਿ ਰਹੀ ਹੈ ਕਿ ਆਮਨਾ ਕੇ ਬਾਅਦ ਵੇਖੋ ਨਾ, ਜਨਾਬ ਹਸਨ ਬਾਦਸ਼ਾਹ ਸਰ ਤੋਂ ਲੈ ਕੇ ਸਦਰ ਤੱਕ ਸ਼ਬੀਏ ਰਸੂਲ, ਜਨਾਬ ਹੁਸੈਨ ਸਰ ਤੋਂ ਕਮਰ ਤੱਕ ਸ਼ਬੀਏ ਰਸੂਲ। ਮਿੰਬਰ ਦੀ ਅਜ਼ਮਤ ਦੀ ਕਸਮ ਹੈ, ਸ਼ਹਿਜ਼ਾਦਾ ਅਲੀ ਅਕਬਰ ਸਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਦੇ ਤਲਵੇ ਤੱਕ ਸ਼ਬੀਏ ਰਸੂਲ। ਤਾਰੀਖ ਕਹਿ ਰਹੀ ਹੈ ਕਿ ਆਮਨਾ ਕੇ ਬਾਅਦ ਜ਼ੈਨਬ ਵੀ ਪਾਲਤੀ ਰਹੀ ਬਚਪਨ ਰਸੂਲ ਕਾ। ਹਾਏ, ਤੁਹਾਡਾ ਭਲਾ ਹੋਵੇ। ਜਵਾਨੀਆਂ ਮਾਣੋ, ਤੁਹਾਡੇ ਪੁੱਤਰ ਜੀਵਨ, ਤੁਹਾਡੇ ਪੁੱਤਰਾਂ ਦੇ ਸ਼ਹਿਰ ਆਬਾਦ ਹੋਣ। ਦੇਖ ਕੇ ਹੁਸਨ ਜਮਾਲ ਅਕਬਰ ਦਾ ਹੈ ਜਬਰੀਲ ਐਲਾਨ, ਪਿਆ ਕਰਦਾ ਕਿਹੜਾ ਐਲਾਨ? ਫਿਰ ਸ਼ਕਲ ਮੁਸਤਫਾ ਦਾ ਜਗ ਤੇ ਜ਼ਹੂਰ ਹੋਇਆ। ਤੁਹਾਡਾ ਭਲਾ ਹੋਵੇ। ਤੁਹਾਡੇ ਪੁੱਤਰ ਜੀਵਨ, ਇੱਕ ਮੇਰੀ ਇਹ ਗੱਲ ਗੌਰ ਨਾਲ ਸੁਣਿਆ, ਜ਼ਮੀਨ ਦੇ ਐਨ ਸੈਂਟਰ 'ਚ ਖਾਨਾ ਕਾਬਾ,
ਜਿਵੇਂ ਜ਼ਮੀਨ ਦੇ ਸੈਂਟਰ 'ਚ ਖਾਨਾ ਕਾਬਾ ਹੈ, ਮਿੰਬਰ ਦੀ ਅਜ਼ਮਤ ਦੀ ਕਸਮ ਹੈ, ਇਵੇਂ ਖਾਨੇ ਕਾਬੇ ਦੇ ਬਿਲਕੁਲ ਉੱਤੇ ਬੈਤੁਲ ਮਾਮੂਰ। ਜਾਂ ਫਿਰ ਇੰਝ ਵੀ ਆਖਾਂ ਤਾਂ ਠੀਕ ਹੈ, ਇਹ ਫਰਸ਼ੀਆਂ ਦਾ ਕਾਬਾ ਹੈ, ਉਹ ਅਰਸ਼ੀਆਂ ਦਾ ਕਾਬਾ। ਹੁਣ ਸ਼ੇਰ ਦਾ ਲੁਤਫਾ ਸੀ, ਆਖਰੀ ਬੰਦੇ ਤੱਕ ਤਵੱਜੋ ਦਾ ਤਾਲਾ ਬਹਾਂ ਬਈ। ਫਿਰ ਸ਼ਕਲ ਮੁਸਤਫਾ ਦਾ ਜਗ ਦੇ ਜ਼ਹੂਰ ਹੋਇਆ, ਇਬਨ ਅਲੀ ਦਾ ਵੇੜਾ ਬੈਤੁਲ ਮਾਮੂਰ ਹੋਇਆ। ਤੁਹਾਡਾ ਭਲਾ ਹੋਵੇ ਯਾ ਅਲੀ, ਜ਼ਿੰਦਾ ਹੋ ਸਲਾਮਤ, ਮੇਰਾ ਬਾਦਸ਼ਾਹ ਤੁਹਾਨੂੰ ਵਾਸਤਾ ਰੱਖੇ। 15 ਸ਼ਾਬਾਨ ਸਫਦਰ ਹਰ ਸੂ ਨੂਰ ਹੀ ਨੂਰ ਏ, ਅੱਜ ਮਹਦੀ ਦਾ ਪਾਕ ਜ਼ਹੂਰ ਅੱਲਾ ਵਾਸਤੇ ਪੂਰੀ ਤਵੱਜੋ। ਹਾਂ ਬਈ, 15 ਸ਼ਾਬਾਨ ਆਇਆ ਜਸ਼ਨ ਮੈਂ ਸੁਣਾ ਲਿਆ। ਇਹ ਹੁਣ ਕੋਈ ਬੰਦਾ, ਮੇਰੇ ਕੋਲ ਸਬੂਤ ਮੌਜੂਦ, ਰਿਕਾਰਡ ਹੁੰਦੀ ਪਈ, ਇਹ ਕੋਈ ਵੀ ਨਹੀਂ ਆਖ ਸਕਦਾ ਬਿਲਾ ਵੀ ਜ਼ਹੀਰ ਸ਼ਾਹ ਜਸ਼ਨ ਨਹੀਂ ਪੜਿਆ। ਹੈਂ, ਹੁਣ ਮੈਂ ਆਪਣੀ ਮਰਜ਼ੀ ਨਾਲ ਕੁਝ ਪੜ੍ਹ ਸਕਦਾ। ਗੱਲ ਇਹ ਵੀ ਕੁਝ ਚੀਜ਼ਾਂ ਐਸੀਆਂ ਆਉਂਦੀਆਂ ਨੇ ਜਿਹੜੀਆਂ ਹਰ ਮਜਮੇ ਵਾਸਤੇ, ਮੇਰੀ ਗੱਲ ਦੀ ਤਾਇਦ ਕਰ ਦਿਓ, ਮਿੰਬਰ ਪਾਕ ਦੀ ਕਸਮ ਹੈ, ਹਰ ਮਜਮੇ ਵਾਸਤੇ ਕੁਝ ਚੀਜ਼ਾਂ ਨਹੀਂ ਹੁੰਦੀਆਂ। ਮੈਂ ਇੱਕ ਇਹ ਕੁਝ ਦਿਨਾਂ ਤੋਂ ਖੁਤਬਾ ਬਾਦਸ਼ਾਹ ਸੱਜਾਦ ਦਾ ਪੜ੍ਹਦਾ ਪਿਆ, ਉਹ ਮੇਰਾ ਦਿਲ ਕੀਤਾ ਮੈਂ ਤੁਹਾਨੂੰ ਸੁਣਾ ਕੇ, ਅਤੇ ਬਾਅਦ 'ਚ ਫਿਰ ਮੈਂ ਭਾਈ ਜਸ਼ਨ ਵਾਲੇ ਪਾਸੇ ਹੋ ਜਾਵਾਂਗਾ। ਆਹ ਕੁਝ ਜਸ਼ਨ ਮੁੱਕ ਨਹੀਂ, ਉਹਨੇ ਆਖਿਆ ਨਾ ਰਾਗ ਮੁੱਕ ਗਿਆ ਜਾਂ ਤਾਰ ਟੁੱਟ ਗਈ, ਨਾ ਉਹ ਕੋਈ ਗੱਲ ਨਹੀਂ, ਮੈਂ ਪੜ੍ਹ ਲਵਾਂਗਾ, ਫਿਰ ਵੀ ਪੜ੍ਹਾਂਗਾ। ਇਹ ਤੁਹਾਡੀ ਹੈ ਸਹੀ ਇਜਾਜ਼ਤ ਜੋ ਮੈਂ ਪੜ੍ਹ ਲਾਂ? ਮੇਰਾ ਬਾਦਸ਼ਾਹ ਵਸਤਾ ਰੱਖੇ।